हाँ जी भाई सत श्री अकाल नमस्कार ते अस्सलाम वालेकुम की हाल चाल आ होप तुसी सारे ठीक होवोगे भाई ते जिद्दां कि तुहानूं पता ही आ मुंडे आपां लै आंदी आ होर नवीं GTA दी वीडियो इहदा चलो तुहानूं पता लग गया ते पिछले एपीसोड विच आपां लैके आंदी सी भाई अपनी आली रेंज रोवर देखो तुसी तुहानूं रेंज रोवर दिखा दईए अपनी गोल्ड कलर दी रेंज रोवर ते मेरा अचानक मैं इत्थे खड़ा सी भाई रेंज रोवर लैके अपनी ते मेरे दिमाग च एकदम आइडिया आ गया मैं कहा क्यों ना भाई आपां इहदी ऑफ राइडिंग मतलब पहाड़ा पहूड़ा ते इहनूं लैके चलीए तो मैं थोड़ी जी इंजन की आवाज़ चक्की है कि तुहानू भी भाई यदि आवाज़ पूरी चंगी तरह सुने क्योंकि पिछली वीडियो तुहानू यदि आवाज़ नहीं सुनी पिछली वीडियो का मतलब पिछले एपीसोड तुहानू यदि आवाज़ नहीं सुनी चंगी तरह सो एंड की मैं अपने बैनी जट नूं कहा कि भाई ये वड्डा इंजन पा दे क्योंकि जो ये इदा जो करे ना ये आवाज़ तुहानू भी सुने तो ये आवाज़ लई मेरे भाई जिन्हां नूं पसंद आई इहदी आवाज़ अपनी रेंज रोवर की तो मुंडे लाइक जरूर करो तो सबसक्राइब जरूर करो जे मेरे भाई नवे आ तो भाई अज आप जाना तो हैगा ही अपना ऑफ रोडिंग कर पहाड़ के उत्ते तो उदू बाद अपने फ्रेंकली जट ने भी सद्या भाई अपने खेत वो थोड़ी रुक ये किधरों आ गए बल्ले बल्ले भाई मतलब साडा हजे काम स्टार्ट नहीं होंदा भाई रेंज रोवर तोड़ती अपनी गोली तो नहीं बची किसे औखा यार आ ड्रग डीलिंग करन आए थे भाई इतने मैं लगता रोक जो यार इन्हें गड्डी ना साइड पर लावा मैं तो हुण दूजा ना जे मामा हीट दा मर गया ना वेरी गुड भाई रेंज रोवर से ता मैं तुहानू कहना क्योंकि रेंज रोवर ओए साइड पर लाओ बल्ले बल्ले ड्रग डीलिंग भाई बहुत वधी पई है मैं तुहानू कह दिए यार चलो भाई हुण आपां ज़्यादा टाइम खराब नहीं करना तुहाडा ते आ देखदे आं की करदे इत्थे इन्हां नाल ला सकदे आं रेस नहीं नहीं इन्हां नाल बाद चों लावांगे पर फिलहाल जिहड़ा अज दा अपना काम आ भाई वो काम करदे आ आपां चैक करके आउणी आ अपनी रेंज रोवर हाँ जी तुहानू की प्रॉब्लम आ रेस लाउणी थोड़ा बेड़ा बह गया भाई इहदी भी रोक जो हुण नाले अपनी स्पीड चैक हो जूगी नाले भाई इन्हां नूं कुट्टण आई दी गड्डी वाले नूं क्योंकि अपने उंगल दिखा के गया ना आ जा झोटे नाल पंगे लैना भाई तू चक के फरारी जी साढ़े नाल पंगे पर भाई उहदी फरारी ज़्यादा भजदी है पानी च सिटनी है थोड़ी नूं अपनी रेंज रोवर दे भाई ब्रेक घट आ क्योंकि वड्डी गड्डी करके ना कितें भज गई अरे भाई बेइज्जती ना हो जाए भाई अपनी रेंज रोवर दी क्योंकि गल गलत होगी मुड़ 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 आ ले आही आही वो थोड़ी नू अपनी भी टुट गई पर भाई यदि तोड़ के ही हटनी आप मैं लगता अपनी रेंज रोवर का टायर पिंगा हो गया प्रधान यार भाई मुंडो आओ शुक्र है शुक्र इतने ट्रक आलिया को आ गया ट्रक आलिया को होंगे भाई टायर इतों आप टायर पवाने नवे रोक दो मैं उतर के ना देखदा जे इत्थे टायर टूर पिया होया क्योंकि भाई अपनी रेंज रोवर का टायर टुट गया काम किहड़े करने होंदे आपां थोड़ी नूं जहाज ना डिग पे काम किहड़ा हो जांदा भाई आला टायर टुट गया क्योंकि यार मैनूं आप ही फिक्स करना पैना है चलो भी मुंडे टायर तो आपां फिक्स कर लिया तो हुण गड्डी तो भज गई जिहने अपने विच मारिया सी इदू पहलां कि भाई हुण दिन दूण छिपे तो छिप गया ऑलरेडी मैनूं लगदा छिप गया भाई ओए नहीं रीसा सूरज किधर फिरता अज भाई सूरज किधर फिरता मैंने यही नहीं समझ लगी हो रहा हजे हैगा दिन भाई दिन हजे हैगा तो दिन छिपन तो पहला पहला ना आप 100 काम करने हैं तो सब तो पहला तो यदि ऑफ रोडिंग चेक करके आईए ओ यार भाई इन्ने दुश्मन साडे किधरों आ गए असल कि गोलियां चलाई जाते रोक जो ओ गैंगस्टर गड्डी आ भाई इन्हों की छोड़ो पर जे तुहानू रेंज रोवर की भाई आवाज़ सुनदी है तो रेंज रोवर की आवाज़ के फैन भाई बने एक बार जरूर लिखो पर छड्डो मुंडियो तुहानू भी पता ट्रैवर जट दे इत्थे यार दोस्त घट आ दुश्मन बहुत आ ते हुण आपां जाणे आ तुहानू दसदा किहड़े रस्ते राही जाणा आपां पहाड़ दे उत्ते पासे ओए पर भाई रेंज रोवर मैं रह नहीं दिना भाई गल करन नूं तुहाडे नाल रह नहीं दिना गल करन क्योंकि जो भी मैं गल की भाई अपनी गड्डी ठूकी सो भाई जो भी मैं गल की अपनी गड्डी ठूकी है सो हुण मैं आराम नाल चलाउणा गा जिहड़ा काम आपां करना ना वो करदे आ सो इत्थों मैनूं लैफ्ट लैण दो उधर देखो पासे
ਹੁਣ ਇਹਨਾਂ ਨਾਲ ਨਾ ਪੰਗਾ ਪੈ ਜੇ ਬਾਈ। ਸਾਨੂੰ ਸਾਡਾ ਕੰਮ ਕਰਨ ਦਿਓ ਮੁੰਡਿਓ, ਤੁਸੀਂ ਆਪਣਾ ਇੱਥੇ ਚਿੱਲ ਕਰੋ, ਅਸੀਂ ਜਾਣਾ ਹੈਗਾ ਪਹਾੜ ਦੇ ਉੱਤੇ, ਅਸੀਂ ਆਪਣੀ ਗੱਡੀ ਟੈਸਟ ਕਰਨ ਆਏ ਹਾਂ ਬਾਈ, ਕਿਉਂਕਿ ਆਪਣੀ ਸਕਾਰਪੀਓ ਵੀ ਹੈਗੀ ਹੈ, ਪਰ ਆਹ ਜਿਹੜਾ ਰੇਂਜ ਰੋਵਰ ਚਲਾਉਣ ਦਾ ਸਵਾਦ ਆ, ਇਹ ਰੇਂਜ ਰੋਵਰ ਚਲਾਉਣ ਦਾ ਹੀ ਸਵਾਦ ਆ ਬਾਈ। ਦੇਖੋ ਤੁਸੀਂ ਇੱਥੇ ਜਿਹੜੀ ਆਫ ਰਾਈਡਿੰਗ ਹੁੰਦੀ ਆ ਨਾ, ਬ੍ਰੇਕਾਂ ਬਰੂਕਾਂ ਦਾ ਹੈਂਡਲਿੰਗ ਦਾ ਇੱਥੇ ਪਤਾ ਲੱਗ ਜਾਂਦਾ। ਅਤੇ ਹੁਣ ਇੱਥੇ ਰਸਤਾ ਹੈਗਾ ਪਰਲੇ ਪਾਸੇ, ਇੱਥੇ ਆਪਾਂ ਮੱਛੀਆਂ ਫੜਨ ਆਉਂਦੇ ਹੁੰਦੇ ਸੀ, ਜਿਹਨੂੰ ਜਿਹਨੂੰ ਯਾਦ ਆ ਮੇਰਾ ਬਾਈ, ਇੱਕ ਵਾਰੀ ਜ਼ਰੂਰ ਕਮੈਂਟ ਕਰਿਓ। ਥੱਲੇ ਦੀ ਜਾਂਦੇ ਆਹ ਰਸਤੇ ਰਾਹੀਂ ਆਫ ਰੋਡਿੰਗ ਹੋ ਜਾਂਦੀ। ਇੱਧਰ ਦੇਖੋ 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 ਆਹ ਦੇਖੋ, ਆਹ ਮੱਛੀਆਂ ਫੜੀ ਜਾਂਦੇ ਸਿੰਘਾਂ ਤਾਂ ਨਹੀਂ ਬਾਈ, ਇੱਥੇ ਦੇਖਦੇ ਹਾਂ ਪੁੱਛ ਲੈਂਦੇ ਇਹਨਾਂ ਤੋਂ, ਕਿਉਂਕਿ ਸਿੰਘੇ ਨੇ ਵੀ ਕਿਹਾ ਸੀ ਸਿੰਘਾਂ ਕਿਹੜਾ ਮੱਛੀਆਂ ਫੜਦਾ, ਪਰ ਇਹਨਾਂ ਨਾਲ ਪੁੱਛ ਲੈਂਦੇ ਕੌਣ ਕੌਣ ਆ ਬਾਈ ਇੱਥੇ। ਦੱਸਿਓ ਬਾਈ ਕਿਹਦੇ ਵਰਗਾ ਲੱਗਦਾ ਆਹ ਜਿਹੜਾ ਬੰਦਾ ਖੜਾ ਹੈ ਇੱਥੇ, ਹੁਣ ਦੱਸਣਾ ਦੱਸੋ ਬਾਈ ਕਿਹਦੇ ਵਰਗਾ ਲੱਗਦਾ, ਦੱਸੋ ਏ ਕੋਈ ਸਿੰਗਰ। ਅਤੇ ਆਹ ਬੰਦਾ ਇਹ ਵੀ ਦੱਸਿਓ, ਪਰ ਦੋਵੇਂ ਸਿੰਗਰਾਂ ਵਰਗੇ ਸੀਗੇ ਦੂਜੇ ਪਹਿਲਾਂ ਵੀ, ਆਹ ਵੀ ਦੇਖਦੇ ਹਾਂ ਕਿਹੜਾ ਕਿਹੜਾ ਗੈਸ ਕਰਦਾ। ਚਲੋ ਬਾਈ ਆਪਾਂ ਵੀ ਆਵਾਂਗੇ ਇੱਥੇ ਮੱਛੀਆਂ ਫੜਨ, ਪਰ ਇੱਧਰ ਦੀ ਇੱਧਰ ਆਪਾਂ ਆਫ ਰੋਡਿੰਗ ਕਰਕੇ ਬਾਈ ਆਪਾਂ ਟਰੈ ਆਪਣੇ ਫਰੈਂਕਲੀ ਜੱਟ ਕੋਲ ਨਿਕਲ ਜਾਣਾ। ਫਰੈਂਕਲੀ ਜੱਟ ਨੇ ਪਤਾ ਨਹੀਂ ਕਿਉਂ ਸੱਦਿਆ ਉੱਥੇ ਆਪਾਂ ਨੂੰ, ਇਹ ਤਾਂ ਉੱਥੇ ਜਾ ਕੇ ਪਤਾ ਲੱਗੂ ਉਹਦੇ ਖੇਤ 'ਚ, ਪਰ ਉਦੋਂ ਪਹਿਲਾਂ ਆਪਾਂ ਬਾਈ ਆਪਣੀ ਗੱਡੀ ਨੂੰ ਪਾਣੀ ਰਾਹੀਂ ਉੱਧਰ ਲੈ ਕੇ ਜਾਣਾ। ਚਲੀ ਜਾਊਗੀ ਅਤੇ ਖੁੱਭ ਜੂ ਆਹ ਪਾਣੀ ਆ ਬਾਈ, ਇੰਨਾ ਤੂੰ ਪਰਲੇ ਪਾਸੇ ਲੈ ਕੇ ਜਾਣੀ ਆਪਾਂ ਆਪਣੀ ਰੇਂਜ ਰੋਵਰ ਰੋਕ ਕੁੜੀ ਭਜਾ ਲਈਏ। ਜੇ ਡੁੱਬ ਗਈ ਬਾਈ ਨੁਕਸਾਨ ਬਹੁਤ ਹੋਊਗਾ, ਕਿਉਂਕਿ ਗੋਲਡ ਕਲਰ ਦੀ ਆ ਆਪਣੀ ਗੋਲਡ ਆ। ਚਲੋ ਬੱਲੇ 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 ਮੁੰਡੇ, ਨਹੀਂ ਰੀਸਾਂ ਇਹਨੂੰ ਕਹਿੰਦੇ ਆ ਰੇਂਜ ਰੋਵਰ 4x4 ਆ ਬਾਈ। ਆਫ ਰੋਡਿੰਗ ਜਿਹੜੇ ਰੋਡਾਂ ਰਾਹੀਂ ਆਪਾਂ ਕਰਨੀ ਆ ਉਹ ਆਹੀ ਰੋਡ ਆ ਮੁੰਡੇ, ਦੇਖੋ ਤੁਸੀਂ ਸਿਰਾ ਗੱਲਬਾਤ ਬਾਈ, ਵੈਰੀ ਗੁੱਡ ਬਾਈ। ਅਤੇ 10 'ਚੋਂ ਆਪਾਂ ਨੰਬਰ ਦੇਣੇ ਆ ਬਾਈ ਯਾਰ ਆਪਣੀ ਰੇਂਜ ਰੋਵਰ ਨੂੰ, ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿੱਦਾਂ ਤੁਸੀਂ ਪਿਛਲੀ ਵੀਡੀਓ ਨੂੰ ਬਾਈ ਪਿਆਰ ਦਿੱਤਾ, ਅਤੇ ਆਹ ਵੀਡੀਓ ਨੂੰ ਵੀ ਕਮੈਂਟਾਂ ਨਾਲ ਹਨੇਰੀਆਂ ਬਣਾ ਦੇਣੀਆਂ। ਅਤੇ ਆਹ ਦੇਖੋ ਇੱਥੇ ਪੱਥਰ ਪੁੱਥਰ, ਅਤੇ ਆਹ ਵੀਡੀਓ ਨੂੰ ਵੀ ਬਾਈ ਕਮੈਂਟ ਕਰ ਕਰਕੇ ਆਪਾਂ ਹਨੇਰੀਆਂ ਲਿਆ ਦੇਣੀਆਂ। ਅਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਬਾਈਆਂ ਨੇ ਪਿਛਲੀ ਵੀਡੀਓ ਨੂੰ ਪਿਛਲੇ ਐਪੀਸੋਡ ਨੂੰ ਆਪਣੇ ਕਮੈਂਟ ਕੀਤੇ, ਪਰ ਆਹ ਕੀ ਹੋਈ ਜਾਂਦਾ ਅੱਗੇ ਬਾਈ ਫਾਈਟ ਹੁੰਦੀ ਪਈ ਇੱਥੇ, ਦੇਖੀਏ ਓ ਹੋ ਹੋ ਗੈਂਗਵਾਰ ਹੋਇਆ ਪਿਆ ਸੀ ਉਹ ਬਾਈ ਇੱਥੇ, ਬੱਲੇ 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 ਆਹ ਦੇਖੋ ਦਨਾਲੀ ਚੱਕੋ ਬੱਲੇ ਬੱਲੇ ਬਾਈ ਆਹ ਦੇਖੋ ਇੱਥੇ ਸਾਰੇ ਗੈਂਗਵਾਰ ਹੋਇਆ ਪਿਆ ਸੀ, ਪਰ ਆਪਾਂ ਇੱਥੋਂ ਨਿਕਲਦੇ ਹਾਂ ਆਪਣਾ ਕੋਈ ਕੰਮ ਨਹੀਂ ਇੱਥੇ, ਇਦੋਂ ਪਹਿਲਾਂ ਕਿਤੇ ਪੁਲਿਸ ਆਵੇ। ਨਿਕਲੋ ਇੱਥੋਂ ਨਿਕਲੋ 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 ਬਾਈ ਬੱਲੇ ਬੱਲੇ ਮੁੰਡੇ। ਪਰ ਬਾਈ ਜਦੋਂ ਦੇ ਅੱਜ ਆਪਾਂ ਤੁਰੇ ਹਾਂ ਨਾ ਘਰੋਂ, ਉਦੋਂ ਦੇ ਬਾਈ ਆਪਣੇ ਨੂੰ ਗੈਂਗਸਟਰ ਅਤੇ ਗੈਂਗਸਟਰ ਹੀ ਮਿਲਦੇ ਪਏ ਆ, ਪਤਾ ਨਹੀਂ ਕਿਉਂ ਯਾਰ, ਪਤਾ ਨਹੀਂ ਕੀ ਚੱਕਰ। ਪਰ ਮੁੰਡੇ ਇਹ ਤਾਂ ਹੋ ਗਿਆ ਆਪਣਾ ਰੇਂਜ ਰੋਵਰ ਦਾ ਆਫ ਰੋਡਿੰਗ ਕਹਿ ਸਕਦੇ ਹਾਂ ਆਪਾਂ, ਕਿਉਂਕਿ ਆਪਾਂ ਪਹਾੜਾਂ ਵਿੱਚ ਦੀ ਲੈ ਕੇ ਆਉਂਦਾ। ਅਤੇ ਹੁਣ ਆਪਾਂ ਜਾਣਾ ਸਿੱਧਾ ਆਪਣੇ ਫਰੈਂਕਲੀ ਜੱਟ ਕੋਲ। ਫਰੈਂਕਲੀ ਜੱਟ ਦਾ ਘਰ ਕਿੱਧਰ ਆ, ਘਰ ਨਹੀਂ ਖੇਤ ਜਾਣਾ, ਇੱਧਰ ਹੀ ਜਾਣਾ। ਚਲੋ ਹੁਣ ਚੈੱਕ ਕਰਦੇ ਹਾਂ ਬਾਈ ਆਪਾਂ ਆਪਣੇ ਰੇਂਜ ਰੋਵਰ ਦੀ ਸਪੀਡ, ਅਤੇ ਮੈਂ ਪੂਰੀ ਟਰਾਈ ਕਰੂੰਗਾ ਕਿ ਕਿਸੇ ਵਿੱਚ ਨਾ ਵੱਜੇ, ਤੁਸੀਂ ਸਪੀਡ ਚੈੱਕ ਕਰਨੀ ਆਪਣੀ ਗੱਡੀ ਦੀ, ਉਹਦੇ ਬਾਅਦ ਮੋੜ ਜਿਹਾ ਕੱਢ ਲਈਏ ਆਪਾਂ, ਸਿੱਧੀ ਜਿਹੀ ਸੜਕ 'ਤੇ ਭਜਾਉਂਦੇ ਹਾਂ। ਓਕੇ ਬੱਲੇ ਬਾਈ ਲਓ ਹੁਣ ਸਿੱਧੀ ਸੜਕ ਆ ਗਈ ਆ, ਅਤੇ ਜਿੰਨੇ ਵੀ ਮਾੜਾ ਧਿਆਨ ਰੱਖਿਓ ਸਪੀਡ ਵੱਲ, ਦੇਖਣੀ ਆਪਾਂ ਕਿੰਨੇ ਕਿਤੇ ਚੜ੍ਹਦੀ ਆਪਣੀ ਰੇਂਜ ਰੋਵਰ, ਕਿਉਂਕਿ ਸੜਕ ਸਿੱਧੀ ਆ। ਦੇਖਿਓ ਬਾਈ ਇਹ ਕੀ 180 86 ਡਰਾਈਵਿੰਗ ਦੇਖੋ ਬਾਈ, ਡਰਾਈਵਰੀ ਦੇਖੋ ਤੁਸੀਂ ਮਾੜੀ, ਕਿੱਥੇ 200 ਤਾਂ ਲਾਉਣੀ ਆ ਬਾਈ ਆਪਾਂ, ਜਿੰਨਾ ਕੁ ਮੈਨੂੰ ਦੇਖਦਾ ਪਿਆ ਨਾ। ਤੁਸੀਂ ਡਰਾਈਵਰੀ ਦੇਖੋ ਉਹਨਾਂ ਟਾਈਮ 'ਤੇ, ਤੁਸੀਂ ਉੱਧਰ ਸਪੀਡ ਵੱਲ ਧਿਆਨ ਰੱਖਿਓ, ਇਦੋਂ ਪਹਿਲਾਂ ਕਿ ਅੱਗੇ ਕੋਈ ਆਵੇ। ਆ ਬਾਈ ਆਪਣਾ ਖੇਤ ਆ ਗਿਆ, 200 ਤਾਂ ਲਾਉਣੀ ਆ ਮੁੰਡਿਓ, ਹੁਣ ਢਲਾਣ ਦੀ ਇੱਥੇ ਲੱਗਣੀ ਚਾਹੀਦੀ ਆ ਬਾਈ ਯਾਰ। ਨਹੀਂ ਯਾਰ ਕਿਉਂਕਿ ਮੈਨੂੰ ਤਾਂ ਨਹੀਂ ਦਿਖਿਆ ਬਾਈ ਕਿ 200 ਤੇ ਲੱਗੀ ਆ, ਫਸ ਗਏ
190-91-92 ਤੇ ਚੜ੍ਹੀ ਬਈ, ਪਰ ਚਲੋ ਕੋਈ ਚੱਕਰ ਨਹੀਂ, ਅਫਸੋਸ ਇਹਦਾ ਇੰਜਣ ਆਪਾਂ ਹੋਰ ਵੱਡਾ ਪਵਾ ਲਾਂਗੇ, ਪਰ ਚਲੋ ਕੋਈ ਚੱਕਰ ਨਹੀਂ, ਬਹੁਤ ਆ ਬਈ, ਜਿੰਨੀ ਕੁ ਵੀ ਭੱਜਦੀ ਆ ਬਹੁਤ ਆ ਸਾਨੂੰ। ਓ ਬਾਈ ਓਏ, ਧਿਆਨ ਦਿੱਤਾ ਹੀ ਨਹੀਂ ਮੈਂ, ਤੇਲ ਥੋੜ੍ਹਾ ਰਹਿ ਗਿਆ ਆਪਣੀ ਗੱਡੀ 'ਚ, ਤੇਲ ਚੈੱਕ ਹੀ ਨਹੀਂ ਕੀਤਾ ਬਾਬੇ ਓ, ਤੇਲ ਚੈੱਕ ਹੀ ਨਹੀਂ ਕੀਤਾ, ਇੱਥੇ ਮੈਂ ਫਰੈਂਕਲੀ ਨੂੰ ਕਹਿੰਦਾ। ਓਏ ਲੈ, ਉਹੀ ਗੱਲ ਹੋਈ ਨਾ, ਉਹੀ ਗੱਲ ਹੋਈ ਨਾ ਬਾਬੇ, ਉਹੀ ਗੱਲ ਹੋਈ ਨਾ, ਤੇਲ ਮੁੱਕ ਗਿਆ ਗੱਡੀ 'ਚ ਮੁੰਡੇ, ਉਹ ਤੇਲ ਮੁੱਕ ਗਿਆ, ਗੱਡੀ ਨੂੰ ਲਾਓ ਸਾਈਡ 'ਤੇ, ਬੇਇੱਜ਼ਤੀ ਵਾਲਾ ਕੰਮ ਹੋ ਗਿਆ, ਬੇਇੱਜ਼ਤੀ ਵਾਲਾ ਕੰਮ ਹੋ ਗਿਆ ਬਾਈ, ਇੰਨੀ ਮਹਿੰਗੀ ਗੱਡੀ ਚੱਕ ਕੇ ਤੇਲ ਨਹੀਂ ਭਰਾ ਸਕਦੇ ਆਪਾਂ। ਸ਼ਾਬਾਸ਼, ਰੋਕ ਜਾਓ ਬਾਈ, ਹੁਣ ਮੈਨੂੰ ਨਾ ਕੁਛ ਕਰਨਾ ਪੈਣਾ, ਟਰੱਕ ਵਾਲੇ ਰੋਕ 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 ਰੋਕ, ਬੱਲੇ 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 ਬੱਲੇ, ਇੱਕ ਟਰੱਕ ਕਿਹੜਾ ਬਾਈ, ਓਹ ਦੂਜਾ ਹੀ ਆ, ਉੱਤਰ ਉੱਤਰ ਉੱਤਰ, ਪਾਸੇ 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 ਹਟ ਜਾ ਪਾਸੇ, ਬੱਲੇ ਬਾਈ ਆਪਣੇ ਪਿੱਛੇ ਪੈ ਗਿਆ ਬਾਈ ਇਹਦੇ ਉੱਤੇ। ਓ ਯਾਰ ਨਾ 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 ਬਾਈ, ਪੰਗੇ ਨਾਲ ਹੈ ਯਾਰ, ਪੰਗੇ ਨਾਲ ਹੈ, ਪੰਗੇ ਨਾਲ ਹੈ। ਓ ਬਾਈ ਓ ਜਾ, ਡਿੱਗਣ ਲੱਗਿਆ ਮੇਨ ਰੋਡ ਤੇ, ਜਹਾਜ ਡਿੱਗਿਆ ਮੇਰੇ ਵੀਰੋ, ਬੱਲੇ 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 ਬੱਲੇ, ਓਏ ਮਿਲਟਰੀ ਵਾਲਿਆਂ ਦਾ ਜਹਾਜ ਮੇਨ ਰੋਡ ਤੇ ਪੈ ਗਿਆ, ਭਜਾ ਕੇ ਟਰੱਕ ਲੈ ਗਿਆ ਭਜਾ ਕੇ ਇਹਦੀ ਯਾਰ। ਬਾਈ ਓਏ, ਮਸਾਂ ਟਰੱਕ ਲੱਭਿਆ ਸੀ, ਉਹ ਵੀ ਲੈ ਗਿਆ ਭਜਾ ਕੇ, ਓਏ ਤੇ ਇੱਧਰ ਜਹਾਜ ਡਿੱਗ ਪਿਆ ਮੁੰਡਿਓ, ਅਤੇ ਆਪਣਿਆਂ ਨੂੰ ਯਾਰ ਫਰੈਂਕਲੀ ਨੇ ਸੱਦਿਆ ਸੀ, ਹੁਣ ਕੀ ਕੀਤਾ ਜਾਵੇ, ਫਰੈਂਕਲੀ ਨੂੰ ਮਾਰੀਏ ਕਾਲ, ਫਰੈਂਕਲੀ ਨੂੰ ਕਾਲ ਮਾਰਨੀ ਪੈ, ਉਹ ਬਾਈ ਫਰੈਂਕਲੀ ਨੂੰ ਵੀ ਫੋਨ ਲਾਉਣਾ ਪੈਣਾ, ਦੇਖਦੇ ਹਾਂ ਕੀ ਕਰਦਾ। ਉਹ ਬਾਈ ਫਰੈਂਕਲੀ ਨੂੰ ਫੋਨ ਲਾਤਾ ਆਪਾਂ, ਤਾਂ ਫਰੈਂਕਲੀ ਕਹਿੰਦਾ ਚੱਲ ਮੈਂ ਆਉਂਦਾ, ਇੱਥੇ ਹੀ ਫਿਰਦਾ ਸੀ ਖੇਤ ਹੀ, ਅਤੇ ਫਰੈਂਕਲੀ ਜੱਟ ਆਪਣਾ ਹੁਣ ਟਰੈਕਟਰ ਲੈ ਕੇ ਆਊਗਾ ਬਾਈ, ਦੇਖਦੇ ਹਾਂ ਕੀ ਕਰਦਾ, ਦੇਖਦੇ ਹਾਂ, ਵੇਟ ਕਰਨੀ ਪੈਣੀ ਆਪਾਂ ਨੂੰ 5-10 ਮਿੰਟ, ਪਰ ਔਖਾ ਹੋ ਗਿਆ ਮੁੰਡਿਓ, ਦੇਖੋ ਤੁਸੀਂ ਲਓ ਬਈ ਮੁੰਡਿਓ, ਕਰਦੇ ਕਰਾਉਂਦੇ ਆਪਣਾ ਫਰੈਂਕਲੀ ਜੱਟ ਆਪਣਾ ਟਰੈਕਟਰ ਲੈ ਆਇਆ ਬਾਈ, ਅਤੇ ਫਰੈਂਕਲੀ ਜੱਟ ਕਹਿੰਦਾ ਹੁਣ ਇਹਦਾ ਟੋਜਨ ਪਾਉਣਾ ਪੈਣਾ ਮੁੰਡਿਓ, ਰੇਂਜ ਰੋਵਰ ਨੂੰ ਮਤਲਬ ਲੈ ਕੇ ਜਾਣਾ ਪੈਣਾ, ਇਹਨੇ ਬਾਈ ਆਪਣੇ ਨੂੰ ਖੇਤ ਤਾਂ ਸੱਦਿਆ ਸੀ, ਇਹਨੇ ਕਿਹਾ ਸੀ ਕਿ ਤੇਰੀ ਰੇਂਜ ਰੋਵਰ ਦਾ ਆਪਾਂ ਇਹਦੇ ਨਾਲ ਟੋਜਨ ਮੁਕਾਬਲਾ ਕਰਕੇ ਦੇਖਾਂਗੇ ਨਿਊ ਹੋਲੈਂਡ ਨਾਲ, ਪਰ ਹੁਣ ਆਪਣੀ ਰੇਂਜ ਰੋਵਰ 'ਚ ਬਾਈ ਤੇਲ ਹੀ ਮੁੱਕ ਗਿਆ, ਇਹਨੂੰ ਕਿਹਾ ਮੈਂ ਚੱਲ ਟਰੈਕਟਰ 'ਤੇ ਤਾਂ ਲੈ ਜਾਂਦੇ ਹਾਂ, ਅਤੇ ਟੋਜਨ ਮੁਕਾਬਲਾ ਆਪਾਂ ਫਿਰ ਕਿਸੇ ਦਿਨ ਕਰਾਂਗੇ, ਕਿਉਂਕਿ ਹੁਣ ਤੇਲ ਤਾਂ ਹੈ ਨਹੀਂ ਬਾਈ। ਤੁਸੀਂ ਇਹ ਟਰੈਕਟਰ ਦੀ ਆਵਾਜ਼ ਸੁਣੋ ਭਰਾਵੋ, ਬਾਈ ਆਵਾਜ਼ ਸੁਣਿਓ ਮਾੜੀ ਟਰੈਕਟਰ ਦੀ ਬਾਈ, ਇੰਨਾ ਵਧੀਆ ਇਹਨੇ ਮੋਡੀਫਾਈ ਕੀਤਾ ਨਾ ਟਰੈਕਟਰ, ਗੱਲਾਂ ਹੀ ਛੱਡੋ ਤੁਸੀਂ, ਫਰੈਂਕਲੀ ਪਾਸੇ ਹਟ ਜਾ ਹੁਣ ਨਾ, ਫਿਰ ਨਾ ਕਹੀਂ ਥੱਲੇ ਦੇ ਤਾ, ਮਰ ਗਿਆ, ਪਾਸੇ ਹਟ ਜਾ, ਪਾਸੇ ਪਾਸੇ ਪਾਸੇ, ਉਹ ਬਈ ਆਪਾਂ ਰੇਂਜ ਰੋਵਰ ਨੂੰ ਟੋਚਨ ਪਾ ਲੈਂਦੇ ਹਾਂ, ਅਤੇ ਫਰੈਂਕਲੀ ਨੂੰ ਕਹਿੰਦਾ ਜਾਂ ਰੇਂਜ ਰੋਵਰ 'ਤੇ ਖੜ੍ਹ ਜਾ ਜਾਂ ਸਾਡੇ ਟਰੈਕਟਰ 'ਤੇ ਖੜ੍ਹ ਜਾ, ਚਲੋ ਬਈ ਆਪਣਾ ਫਰੈਂਕਲੀ ਜੱਟ ਰੇਂਜ ਰੋਵਰ 'ਤੇ ਖੜ੍ਹ ਗਿਆ, ਅਤੇ ਮੁੰਡੋ ਟ੍ਰੈਫਿਕ ਦੇਖੋ ਕਿੰਨਾ ਲੱਗਿਆ, ਇਦੂ ਪਹਿਲਾਂ ਕਿੱਥੇ ਬਈ ਹੋਰ ਜਹਾਜ਼ ਯੂਜ਼ ਡਿੱਗੇ, ਆਪਾਂ ਚੱਲੀਏ ਲੈ ਕੇ ਇਹਨੂੰ ਆਪਣੇ ਫਾਰਮ, ਆਪਣੇ ਨਹੀਂ ਆਪਣੇ ਫਰੈਂਕਲੀ ਜੱਟ ਦੇ ਫਾਰਮ, ਪਰ ਫਰੈਂਕਲੀ ਜੱਟ ਮੁੰਡੋ ਦੇਖੋ ਤੁਸੀਂ ਮਾੜਾ, ਫਰੈਂਕਲੀ ਜੱਟ ਨੂੰ ਕਿਹਾ ਸੀ ਤੂੰ ਗੱਡੀ 'ਚ ਬਹਿ ਜਾ ਬਾਈ, ਗੱਡੀ 'ਚ ਕੋਈ ਨਹੀਂ ਬੈਠਾ, ਅਤੇ ਮੁੰਡਾ ਐਟਮਾਂ ਦੇਖੋ ਕੀ ਕਰਦੇ ਪਏ, ਇੱਥੇ ਦੇਖੋ ਤੁਸੀਂ ਮਾੜਾ, ਦੇਖਦਾ ਹਾਈਵੇ 'ਤੇ ਮੁੰਡਾ ਆਪਣੇ ਨਿਊ ਹੋਲੈਂਡ ਦੇ ਪਿੱਛੇ ਰੇਂਜ ਰੋਵਰ, ਮਾੜਾ ਵਿਊ ਦੇਖੋ ਤੁਸੀਂ ਇੱਥੇ ਬਾਈ, ਮਾਹੌਲ ਦੇਖੋ, ਹੌਲੀ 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 ਇੱਥੋਂ ਮੁੜਨਾ ਸੀ ਬਾਈ, ਬਾਈ ਦੇਖੋ ਯਾਰ ਦੇਖੋ ਬਾਈ, ਲੱਭਣੇ ਕਿਤੇ ਉਹ 'ਚ ਨਜ਼ਾਰੇ ਮੁੰਡਿਓ ਤੁਹਾਨੂੰ, ਆਏ ਹਾਏ ਹਾਏ, ਆਹ ਗੱਲ ਲਈ ਮੁੰਡੋ ਲਾਈਕ ਤਾਂ ਬਣਦਾ ਯਾਰ, ਆਪਣੇ ਡਰਾਈਵਰ ਜੱਟ ਅਤੇ ਆਪਣੇ ਫਰੈਂਕਲੀ ਜੱਟ ਦੋਵੇਂ ਭਰਾਵਾਂ ਲਈ, ਕਿਉਂਕਿ ਦੇਖੋ ਡਰਾਈਵਰ ਜੱਟ ਗਿਆ ਸੀ ਰੇਂਜ ਰੋਵਰ ਲੈ ਕੇ ਬਾਈ, ਅਤੇ ਤੇਲ ਮੁੱਕ ਗਿਆ, ਅਤੇ ਫਰੈਂਕਲੀ ਜੱਟ ਨੂੰ ਫੋਨ ਲਾਇਆ, ਫਰੈਂਕਲੀ ਜੱਟ ਆਪਣਾ ਟਰੈਕਟਰ ਲੈ ਕੇ ਆ ਗਿਆ, ਅਤੇ ਦੇਖੋ ਤੁਸੀਂ ਪੂਰੀ ਬਾਈ ਤਬਾਹੀ ਸੀਨ ਹੋਇਆ ਪਿਆ, ਅਤੇ ਆਪਣਾ ਖੇਤ ਇੱਥੇ ਹੀ ਆ ਲੈਫਟ ਵਾਲੇ ਪਾਸੇ, ਅਤੇ ਆਪਾਂ ਜਾਂਦੇ ਹਾਂ ਬਾਅਦ 'ਚੋਂ ਇੱਧਰ ਦੀ ਪਾ ਲੈਂਦੇ ਹਾਂ, ਫਰੈਂਕਲੀ ਡੈਗਣਾ ਪਈ ਹੋਏ, ਪਰ ਕੋਈ ਟਰੈਕਟਰ ਵੀ ਸਿਰਾ ਬਾਬਿਓ, ਟਰੈਕਟਰ ਦੇ ਜਿਹੜੇ ਟਾਇਰ ਆ ਨਾ ਅਗਲੇ, ਅਤੇ ਆ ਜਿਹੜਾ ਬੰਪਰ ਜਿਹਾ ਲੱਗਿਆ, ਤਬਾਹੀ, ਅਤੇ ਲਓ ਵੀ ਮੁੰਡਿਓ ਪਹੁੰਚ ਚੁੱਕੇ ਆਪਾਂ ਆਪਣੇ ਖੇਤ, ਰੇਂਜ ਰੋਵਰ ਬਾਈ ਸੋਨੇ ਦੀ ਪਿੱਛੇ ਪਾਈ, ਉਹ ਬੱਲੇ ਬੱਲੇ ਬੇਇੱਜ਼ਤੀ ਵਾਲਾ ਕੰਮ ਆ, ਦੇਖੋ ਤੁਸੀਂ ਬੰਦਾ ਇੰਨੇ ਪੈਸੇ ਲਾਉਂਦਾ ਹੀ ਨਾ, ਪਰ ਡਰਾਈਵਰ ਜੱਟ ਬਾਈ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ ਮੇਰੇ ਵੀਰਿਓ, ਅਤੇ ਅਸੀਂ ਖੜਾਉਣੀ ਵੀ ਬਾਈ ਹੁਣ ਪੂਰੀ ਖੇਤ 'ਚ ਜਾ ਕੇ ਆਹ ਦੇਖੋ ਬੱਲੇ, ਓਕੇ, ਅਤੇ ਇੱਥੇ ਮੈਂ ਟੋਜਨ ਮੁਕਾਬਲਾ ਬਾਈ ਛੱਡ ਦਿੰਦਾ, ਕਿਉਂਕਿ ਪਤਾ ਕੀ ਗੱਲ ਆ, ਆਪਣੀ ਗੱਡੀ 'ਚ ਤੇਲ ਹੈ ਨਹੀਂ, ਜੇ ਤੁਸੀਂ ਟੋਜਨ ਮੁਕਾਬਲਾ ਦੇਖਣਾ ਚਾਹੁੰਦੇ ਹਾਂ ਬਾਈ ਰੇਂਜ ਰੋਵਰ ਦਾ ਅਤੇ ਆਪਣੇ ਨਿਊ ਹੋਲੈਂਡ ਦਾ, ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹਨਾਂ ਟਾਈਮ ਨਾ ਮੈਂ ਇੱਥੇ ਲਾ ਲਾ ਆਪਣਾ ਟਰੈਕਟਰ, ਓਕੇ, ਆਹ ਦੇਖੋ ਤੁਸੀਂ ਬਾਈ
जो तुम टोचर मुकाबला भाई देखना चाहते हैं तो मैं कमेंट करके जरूर दस्यो। पर फिलहाल अज का एपीसोड आप इतें ही खत्म करते हैं। तो देखो तुम बई देखो किन्ने जचते बई दोवें भरा खड़े इतने गोल्ड रेंज रोवर तो न्यू होलैंड बल्ले मुड़ो लाइक तो बनता मुड़ो जिन्हें नहीं लाइक किया वो तो फिर बस सर गया जिन्हें नहीं सबसक्राइब किया बई अपना चैनल कर दो। तो मिलते हैं फिर आप अगले एपीसोड में। तो मैं कमेंट करके जरूर दस्यो बई जे तुम इतने ताकड़ अपना टोचर मुकाबला देखना चाहते हैं तो जरूर दस्यो। रब रखा जी।